ਹਾਂਜੀ, ਫਸਟ ਆਫ ਆਲ ਸੌਰੀ, ਮੈਂ ਜਦੋਂ ਲਾਈਵ ਸੀਗਾ ਟਿਕਟੋਕ ਦੇ ਉੱਤੇ ਤਾਂ ਮੇਰਾ ਫੋਨ ਦੀ ਬੈਟਰੀ ਡੈਡ ਹੋ ਗਈ, ਸੋ ਆਈ ਡਿਡਨਟ ਰੀਅਲਾਈਜ਼ ਦੈਟ, ਤੇ ਫੋਨ ਬੰਦ ਹੋ ਗਿਆ ਸੀਗਾ। ਬਟ ਯਾ ਜਿੱਦਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਅਮਰੀਕਾ ਵਾਲਿਆਂ ਨੇ 0.75 ਇੰਟਰਸਟ ਰੇਟ ਜਿਹੜਾ ਇਨਕਰੀਜ਼ ਕੀਤਾ ਆ। ਇਹ 1994 ਤੋਂ ਬਾਅਦ ਸਾਰਿਆਂ ਨੂੰ ਵੱਡਾ ਇੰਟਰਸਟ ਰੇਟ ਇਨਕਰੀਜ਼ ਆ। ਸੋ ਤੁਸੀਂ ਇਮੈਜਿਨ ਕਰ ਸਕਦੇ ਆ ਕਿ ਕਿੰਨੇ ਵੱਡੇ ਗੈਪ ਤੋਂ ਬਾਅਦ ਅਮਰੀਕਾ ਨੂੰ ਲੋੜ ਪਈ ਇੰਨਾ ਜ਼ਿਆਦਾ ਇੰਟਰਸਟ ਰੇਟ ਇਨਕਰੀਜ਼ ਕਰਨ ਦੀ। ਤੇ ਉਸ ਤੋਂ ਬਾਅਦ ਮਾਰਕੀਟ ਨੇ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਦਿਖਾਈ ਆ। ਪਹਿਲਾਂ ਇਨੀਸ਼ੀਅਲੀ ਜਦੋਂ ਇੰਟਰਸਟ ਰੇਟ ਡਿਕਲੇਅਰਡ ਹੋਇਆ ਉਸ ਵੇਲੇ ਮਾਰਕੀਟ ਬਿਲਕੁਲ ਟੈਕਸਟ ਬੁੱਕ ਟਾਈਪ ਗੋਨ ਡਾਊਨ, ਬਿਕੋਜ਼ ਇੰਨਾ ਵੱਡਾ ਇੰਟਰਸਟ ਰੇਟ ਇਨਕਰੀਜ਼ ਹੋਣਾ, ਮਾਰਕੀਟ ਫੈਲਟ ਲਾਈਕ ਅ ਬਿਗ ਸ਼ੌਕ। ਪਰ ਦੈਨ ਉਸ ਤੋਂ ਬਾਅਦ ਮਾਰਕੀਟ ਨੇ ਕੁਇਕ ਰਿਕਵਰੀ ਕੀਤੀ ਆ। ਹੁਣ ਐਟ ਦ ਮੂਮੈਂਟ ਐਵਰੇਜ 1 to 2% ਇੰਕਰੀਮੈਂਟ ਹੋਇਆ ਸਾਰੇ ਇੰਡੈਕਸਿਸ ਦੇ ਵਿੱਚ, ਸਪੈਸ਼ਲੀ US Tech 100, US 500, US 2000। ਤੇ ਉਹ ਤੋਂ ਇਲਾਵਾ ਗੋਲਡ ਦੇ ਵਿੱਚ ਵੀ ਥੋੜੀ ਬੜੋਤਰੀ ਹੋਈ, ਤੇ ਡਾਲਰ ਵੀ ਬਹੁਤ ਜ਼ਿਆਦਾ ਵੀਕ ਨਹੀਂ ਹੋਇਆ, ਪਰ ਥੋੜੀ ਬਹੁਤੀ ਵੀਕਨੈਸ ਦਿਖਾਈ ਡਾਲਰ ਨੇ। ਦ ਸਿੰਪਲ ਰੀਜ਼ਨ ਮਾਰਕੀਟ ਨੇ ਰਿਕਵਰ ਕੀਤਾ ਬਾਅਦ ਚੋਂ, ਕਿਉਂਕਿ ਪਹਿਲਾਂ ਤਾਂ ਟੈਕਸਟ ਬੁੱਕ ਟਾਈਪ ਐਗਜ਼ੈਕਟਲੀ ਸੇਮ ਜਿੱਦਾਂ ਇੰਟਰਸਟ ਰੇਟ ਦੇ ਨਾਲ ਆਉਣਾ ਸੀ। ਸੋ ਕਾਫੀ ਲੋਕਾਂ ਨੇ ਕੁਐਸਚਨ ਪੁੱਛਿਆ ਬਾਅਦ ਚੋਂ ਕਿ ਮਾਰਕੀਟ ਹੁਣ ਰਿਕਵਰ ਕਿਉਂ ਹੋ ਰਹੀ ਹੈ, ਮਾਰਕੀਟ ਪੋਜ਼ਿਟਿਵ ਕਿਉਂ ਹੋ ਰਹੀ ਹੈ। ਦ ਸਿੰਪਲ ਰੀਜ਼ਨ ਇਜ਼ ਜਦੋਂ ਪੋਵਲ ਦੀ ਸਪੀਚ ਆ ਰਹੀ ਸੀ, ਇਸੇ ਕਰਕੇ ਮੈਂ ਕਹਿੰਦਾ ਹੁੰਦਾ ਜਦੋਂ ਕੋਈ ਵੀ ਇਕਨੋਮਿਕ ਈਵੈਂਟ ਹੁੰਦਾ ਹੈ, ਸਪੈਸ਼ਲੀ ਇੰਟਰਸਟ ਰੇਟ ਲੈ ਕੇ, ਪੋਵਲ ਦੀ ਸਪੀਚ ਜ਼ਰੂਰ ਸੁਣਿਆ ਕਰੋ। ਸੋ ਜਿੱਦਾਂ ਇੱਦਾਂ ਉਹ ਬੋਲਦਾ ਸੀ ਉਦਾਂ ਦਾ ਮਾਰਕੀਟ ਮੂਵ ਹੋ ਰਹੀ ਸੀ। ਸਿੰਪਲ ਰੀਜ਼ਨ ਜਿਹੜਾ ਸਾਰਿਆਂ ਨੂੰ ਵੱਡਾ ਕੈਚਅਪ ਪੁਆਇੰਟ ਉਹਦਾ ਇਹ ਸੀਗਾ ਕਿ ਜਿਹੜਾ ਜੁਲਾਈ ਦੇ ਵਿੱਚ ਇੰਟਰਸਟ ਰੇਟ ਇਨਕਰੀਜ਼ ਹੋਏਗਾ, ਉਹਦੇ ਵਿੱਚ ਉਹਨੇ ਆਪਸ਼ਨ ਜਿਹੜੀ ਆ 0.75 ਪੁਆਇੰਟ ਦੀ ਜਿਹੜੀ ਇੰਟਰਸਟ ਰੇਟ ਇਨਕਰੀਜ਼ ਦੀ ਆਪਸ਼ਨ ਉਹਨੇ ਟੇਬਲ ਤੇ ਉੱਤੇ ਹੀ ਰੱਖੀ ਹੋਈ ਆ ਹੱਲੇ ਵੀ। ਸੋ ਉਹਨੇ ਉਹ ਚੀਜ਼ ਖਿੱਚ ਚੁੱਕੀ ਨਹੀਂ। ਸੋ ਇਹਦਾ ਮਤਲਬ ਮਾਰਕੀਟ ਨੂੰ ਇਹ ਤਾਂ ਪਤਾ ਲੱਗ ਗਿਆ ਕਿ ਨੈਕਸਟ ਮੰਥ ਸੇਮ ਇੰਟਰਸਟ ਰੇਟ ਇਨਕਰੀਜ਼ ਹੋ ਸਕਦਾ ਹੈ। ਸੋ ਦੈਟ ਗਿਵਸ ਅ ਦੈਟ ਟੇਕਸ ਵੇਟ ਅਨਸਰਟਨਟੀ ਫਰਮ ਦ ਮਾਰਕੀਟ। ਸੋ ਜਦੋਂ ਮਾਰਕੀਟ ਦੇ ਵਿੱਚੋਂ ਇਦਾਂ ਦੀ ਅਨਸਰਟਨਟੀ ਨਿਕਲ ਜਾਂਦੀ ਹੈ ਕਿ 75 ਇਜ਼ ਬਿਗੇਸਟ ਇੰਟਰਸਟ ਰੇਟ ਇਨਕਰੀਜ਼ ਆਫਟਰ 1994, ਤੋ ਲੱਗਦਾ ਨਹੀਂ ਕਿ ਇਹ ਤੋਂ ਵੱਡਾ ਇੰਟਰਸਟ ਰੇਟ ਇਨਕਰੀਜ਼ ਹੋ ਸਕਦਾ ਆ, ਰਾਈਟ, ਅਨਲੈਸ ਬਹੁਤ ਵੱਡੀਆਂ ਇਨਫਲੇਸ਼ਨ ਫਿਗਰਸ ਇੰਕਰੀਮੈਂਟ ਆਊਗਾ। ਦੈਟ ਡਜ਼ਨਟ ਲੁੱਕ ਲਾਈਕਲੀ ਨਾਓ। ਇਨਫਲੇਸ਼ਨ ਸ਼ੁੱਡ ਗੋ ਅਰਾਊਂਡ 8-9% ਐਵਰੇਜ ਅਰਾਊਂਡ ਇਸ ਜ਼ੋਨ ਦੇ ਅਰਾਊਂਡ ਰਹਿਣੀ ਚਾਹੀਦੀ ਆ, ਕਿਉਂਕਿ ਜਿਹੜਾ ਐਨਰਜੀ ਦੀਆਂ ਪ੍ਰਾਈਜ਼ਾਂ ਨੂੰ ਪੁਸ਼ ਲੱਗਾ ਸੀਗਾ ਲਾਸਟ 1-2 ਵੀਕਾਂ ਦਾ, ਤੇ ਉਹ ਵੀ ਥੋੜੀ ਜਿਹੀ ਠੱਲ ਪੈ ਗਈ ਆ। ਅੱਜ ਸਵੇਰੇ ਬੇਸਿਕਲੀ ਕੱਲ ਪਰਸੋਂ ਦਾ ਹੀ ਪੈਟਰੋਲ ਫਿਊਲ ਜਿਹੜਾ ਸਟਰਗਲ ਕਰ ਰਿਹਾ ਸੀ 124-125 ਜ਼ੋਨ ਦੇ ਵਿੱਚ, ਤੇ ਇਟਸ ਗੋਨ ਡਾਊਨ ਟੂਡੇ। ਤੇ ਉਹ ਤੋਂ ਇਲਾਵਾ ਗੈਸ ਦੀ ਪ੍ਰਾਈਸਿਸ ਵੀ ਕੱਲ ਕਾਫੀ ਵੱਡਾ ਕ੍ਰੈਸ਼ ਹੋਇਆ। ਸੋ ਦੈਟ ਵਿਲ ਅਫੈਕਟ ਇਨਫਲੇਸ਼ਨ, ਜਿਹੜੀਆਂ ਨੈਕਸਟ ਇਨਫਲੇਸ਼ਨ ਫਿਗਰਸ ਆਉਣੀਆਂ ਉਹਦੇ ਨਾਲ। ਤੇ ਉਹਦੇ ਨਾਲ ਜਿਹੜੀ ਪੋਜ਼ਿਟਿਵਿਟੀ ਬਣ ਗਈ ਮਾਰਕੀਟ ਦੇ ਵਿੱਚ ਇਹ ਬਣ ਗਈ ਕਿ ਕਿਉਂਕਿ ਹੁਣ 0.75 ਸਾਰਿਆਂ ਨੂੰ ਵੱਡਾ ਇੰਟਰਸਟ ਰੇਟ ਇਨਕਰੀਜ਼ ਹੋਏਗਾ। ਸੋ ਮਾਰਕੀਟ ਨੂੰ ਇੱਦਾਂ ਹੋ ਗਿਆ ਕਿ ਹਾਂ ਹੁਣ ਇਹ ਤੋਂ ਵੱਡੀ ਇਨਕਰੀਜ਼ ਨਹੀਂ ਹੋ ਸਕਦੀ। ਸੋ ਵੀ ਨੋ ਵਾਟਸ ਐਕਚੁਅਲੀ ਗੋਇੰਗ ਟੂ ਹੈਪਨ, ਰਾਈਟ। ਸੋ ਮਾਰਕੀਟ ਕੈਨ ਪ੍ਰਪੇਅਰ, ਜਿਹੜੇ ਲੈਂਡਰਸ ਆ ਜਾਂ ਜਿਹੜੇ ਲੋਨ ਲੈਣ ਵਾਲੇ ਹੁੰਦੇ, ਡੈਪਟ ਲੈਣ ਵਾਲੇ ਹੁੰਦੇ ਆ ਬੈਂਕਾਂ ਤੋਂ ਇਨਵੈਸਟ ਕਰਨ ਲਈ, ਉਹਨਾਂ ਨੂੰ ਪਤਾ ਕਿ what they looking for and what kind of targets they need। ਦੂਜਾ ਜਿਹੜਾ 75 ਇੰਟਰਸਟ ਰੇਟ ਇਨਕਰੀਜ਼ ਆ, the biggest positivity comes because ਜਦੋਂ ਬਾਰਕਲੇ ਦੀ ਸਟੇਟਮੈਂਟ ਆਈ ਆ ਕਿ ਵੀ ਐਕਸਪੈਕਟਿੰਗ 0.50 ਰਾਈਜ਼, not 75 ਰਾਈਜ਼, ਸੋ ਦੈਟਸ ਲੋਅਰ ਦੈਨ what Powell said। so because ਬਾਰਕਲੇ ਬੈਂਕ ਆ, ਸੋ ਬੈਂਕਾਂ ਨੂੰ ਮੋਸਟਲੀ ਇਹ ਚੀਜ਼ ਪਤਾ ਹੁੰਦੀ ਕਿ ਇਨਫਲੇਸ਼ਨ ਕਿੱਦਾਂ ਕੰਮ ਕਰਦੀ ਆ। ਸੋ what kind of ਜੇ ਇਨਫਲੇਸ਼ਨ ਦੀਆਂ ਫਿਗਰਸ ਕੰਟਰੋਲ ਹੋ ਗਈਆਂ ਇਸੇ ਲੈਵਲ ਦੇ ਉੱਤੇ, ਜਾਂ ਇਨਫਲੇਸ਼ਨ ਥੋੜੀ ਜਿਹੀ ਘਟ ਗਈ, ਸੋ ਇੰਟਰਸਟ ਰੇਟ ਇਨਕਰੀਜ਼ ਵੀ ਘੱਟ ਹੋਏਗਾ। ਸੋ 75 ਦੀ ਬਜਾਏ ਮਾਰਕੀਟ ਇਜ਼ ਗੋਇੰਗ ਟੂ ਐਕਸਪੈਕਟ 50। ਸੋ even ਜੇ 75 ਵੀ ਹੋ ਗਿਆ, that won't shock the market anymore। ਸੋ ਇਸੇ ਕਰਕੇ ਜਿਹੜੀ ਇਹ ਮਾਰਕੀਟ ਦੇ ਵਿੱਚ ਪੋਜ਼ਿਟਿਵਿਟੀ ਆ, ਸਾਰੇ ਇੰਡੈਕਸਿਸ ਗਰੋਨ ਹੋ ਗਿਆ ਵਧੀਆ। ਡਾਲਰ ਥੋੜੀ ਜਿਹੀ ਵੀਕਨੈਸ ਆ, ਗੋਲਡ ਦੇ ਵਿੱਚ ਵੀ ਸਟਰੈਂਥ ਆ, ਪਰ it's just still market is still like fluctuating between that zone। so it's not very positive, but it's still a positive news for the market। so ਕੱਲ ਨੂੰ ਦੇਖਦੇ ਆ, obviously ਹੁਣ ਤਾਂ ਮਾਰਕੀਟ ਬੰਦ ਹੋ ਗਈ ਆ, ਸੋ ਕੱਲ ਨੂੰ ਦੇਖਦੇ ਆ ਕਿ how market react, how Asian market react to this interest rate increase। ਤੇ ਉਸੇ ਹੀ ਏਸ਼ੀਅਨ ਮਾਰਕੀਟ ਦੇ ਰਿਐਕਸ਼ਨ ਦੇ ਬੇਸਿਸ ਦੇ ਉੱਤੇ ਆਈ ਥਿੰਕ ਯੂਰਪੀਅਨ ਮਾਰਕੀਟ ਵੀ ਰਿਐਕਟ ਕਰੂਗੀਆਂ। ਆਮ ਲੁਕਿੰਗ ਪੋਜ਼ਿਟਿਵ ਬਿਟ ਟਮਾਰੋ, ਮੇਬੀ 1-2% ਗ੍ਰੀਨ ਜ਼ੋਨ ਇਨ ਦ ਮਾਰਕੀਟ। ਤੇ ਬਾਕੀ ਦੇਖਦੇ ਹਾਂ ਇਫ ਦੇਰ ਇਜ਼ ਅਦਰ ਬੈਡ ਨਿਊਜ਼ ਕੱਲ ਨੂੰ ਆਊਗੀ ਮਾਰਕੀਟ ਦੇ ਵਿੱਚ, ਤਾਂ ਮਾਰਕੀਟ ਵਿਲ ਸ਼ੋਜ਼ ਪੋਜ਼ਿਟਿਵ। ਤੇ ਸੇਮ ਹੀ ਬਹੁਤ ਸਾਰੇ ਲੋਕਾਂ ਨੇ ਕੁਐਸਚਨ ਕੀਤੇ ਕ੍ਰਿਪਟੋ ਦੇ, ਸੇਮ ਵੇ ਕ੍ਰਿਪਟੋ ਐਜ਼ ਵੈਲ।
ਜਦੋਂ ਅੱਜ crypto.com ਦਾ ਜਿਹੜਾ coin ਆ when it gone nearly to under 9 cent, I expected it to bounce back, so it's gone back to nearly 10 zone again. So ETH recovered back, Bitcoin recovered back a little bit as well. I assume कि this is a bottom. It can still go lower ਜੇ ਕੋਈ market ਦੇ ਵਿੱਚ bad news ਆਉਂਦੀ ਆ, so there is nothing guaranteed at the moment. ਪਰ ਇਹ ਆ ਕਿ ਹਾਂ ਥੋੜ੍ਹੀ ਜਿਹੀ ਮਾਰਕੀਟ ਨੂੰ ਹੁਣ ਠੱਲ ਪੈ ਜਾਏਗੀ, ਤੇ ਆਉਣ ਵਾਲੇ ਮਹੀਨੇ ਦੇ ਵਿੱਚ ਜੇ ਜੁਲਾਈ ਦੇ ਵਿੱਚ ਵੀ ਸੇਮ ਟਾਈਪ ਦਾ ਮਾਰਕੀਟ ਦੇ ਵਿੱਚ ਇੰਟਰਸਟ ਰੇਟ ਇੰਕਰੀਮੈਂਟ ਹੁੰਦਾ ਆ, even 0.15 ਇੰਕਰੀਮੈਂਟ ਹੁੰਦਾ ਆ, that will bring a biggest positivity to the market. The crypto, the stock market will bounce back a bit heavily, but till then market will be giving us good green bars as well. We will still see some red bars, but we will see more green bars coming till July interest rate increase. Not just an interest rate increase, maybe until July ਦੀਆਂ inflation figures ਆਉਣੀਆਂ ਆ, ਜਦ ਤੱਕ ਸਾਨੂੰ ਮਾਰਕੀਟ ਵਿੱਚ ਪੋਜ਼ਿਟਿਵਿਟੀ ਦਿਸੇਗੀ, ਕਿਉਂਕਿ ਜੋ ਵੀ ਵਰਸ ਹੋਣਾ ਸੀਗਾ ਐਕਚੁਅਲੀ ਹੋ ਚੁੱਕਾ ਆ, unless Russia decided to go all open war or anything with any other country, that will be different scenario. ਪਰ ਉਹ ਤੋਂ ਇਲਾਵਾ ਹੋਰ ਕੁਛ ਵੀ ਇੰਨਾ ਕੁਛ ਡੇਂਜਰਸ ਨਹੀਂ ਦਿਖਦਾ ਹੈਗਾ ਮਾਰਕੀਟ ਦੇ ਵਿੱਚ at the moment. So it will be all positivity at the moment, what I expect. ਤੇ ਬਾਕੀ ਕੱਲ੍ਹ ਨੂੰ ਜਦੋਂ ਮਾਰਕੀਟ ਖੁੱਲਦੀ ਆ, then we make decisions ਕਿ how market going to react, and we make decision according to what we going to buy, what we not going to buy. ਤੇ ਅੱਜ ਸਾਰੇ ਹੀ ਸਟਾਕ ਨੇ ਜਿੰਨੇ ਵੀ ਡਿਫਰੈਂਟ ਟਾਈਪ ਦਾ ਸਟਾਕ ਸੀ, ਸਾਰੀ ਡਿਵਰਸੀਫਿਕੇਸ਼ਨ ਨੇ ਪੋਜ਼ਿਟਿਵਿਟੀ ਦਿਖਾਈ ਆ। ਜਿਹੜਾ ਆਈ ਥਿੰਕ ਸਟਾਕ ਡਾਊਨ ਆ, ਐਨਰਜੀ ਸਟਾਕ ਡਾਊਨ ਆ। ਐਨਰਜੀ ਸਟਾਕ ਇਸੇ ਕਰਕੇ ਡਾਊਨ ਆ ਕਿਉਂਕਿ ਪਾਵਲ ਨੇ ਜਿਹੜੀ ਕਿਹਾ ਕਿ ਉਹਦਾ ਜਿਹੜਾ ਇਨਫਲੇਸ਼ਨ ਦਾ ਟਾਰਗੇਟ 2% ਆ, ਸੋ ਉਹਦੇ ਸਾਰਿਆਂ ਨੂੰ ਵੱਡਾ ਹਿੱਟ ਐਨਰਜੀ ਕੰਪਨੀਆਂ ਨੂੰ ਹੀ ਲੱਗਣਾ ਆ, because that's the biggest pressure point for all the world economies to bring the energy prices down. ਤੇ ਉਹਦੇ ਕਰਕੇ ਸੋ ਜਿਹੜਾ ਐਨਰਜੀ ਕੰਪਨੀਆਂ ਦਾ ਸਟਾਕ ਆ, ਜੇ ਤਾਂ ਸਾਡੇ ਕੋਲ ਪ੍ਰੋਫਿਟ ਹੈਗਾ ਆ, ਵਿਚ ਆਈ ਕੀਪ ਸੇਇੰਗ ਲੌਂਗ ਟਾਈਮ ਬਿਫੋਰ ਕਿ ਐਨਰਜੀ ਕੰਪਨੀਆਂ ਦਾ ਸਟਾਕ ਬਾਏ ਕਰਨਾ ਗੁੱਡ ਆ, ਯੂ ਕੈਨ ਟੇਕ ਪ੍ਰੋਫਿਟਸ, ਬਿਕੋਜ਼ ਹੁਣ ਮੈਨੂੰ ਲੱਗਦਾ ਐਨਰਜੀ ਕੰਪਨੀਆਂ ਲਈ ਥੋੜ੍ਹਾ ਚੈਲੰਜ ਆਏਗਾ ਆਉਣ ਵਾਲੇ ਟਾਈਮ ਦੇ ਵਿੱਚ, ਦੇ ਵਿਲ ਸਫਰ। ਐਂਡ ਜਿਹੜੀਆਂ ਬੈਂਕਾਂ ਦਾ ਸਟਾਕ ਆ, ਆਈ ਥਿੰਕ ਬੈਂਕਿੰਗ ਸਟਾਕ ਵਿਲ ਬੀ ਅ ਗੁੱਡ ਓਪਰਚੁਨਿਟੀ ਫॉर ਈਅਰ ਐਂਡ ਹਾਫ ਕਮਿੰਗ ਨਾਓ, ਕਿਉਂਕਿ ਜਿਹੜਾ ਹੁਣ ਇੰਟਰਸਟ ਰੇਟ ਇਨਕਰੀਜ਼ ਹੋਣੇ ਆ ਬੈਂਕਿੰਗ ਸਟਾਕ ਦੇ ਵਿੱਚ, ਉਹਦੇ ਨਾਲ ਪੋਜ਼ਿਟਿਵਿਟੀ ਆਊਗੀ। ਈਵਨ ਦੋ ਹਲੇ ਵੀ ਬੈਂਕਿੰਗ ਸਟਾਕ ਥੱਲੇ ਜਾ ਸਕਦਾ, ਬਿਕੋਜ਼ ਜਿਹੜਾ ਇੰਟਰਸਟ ਰੇਟ ਇਨਕਰੀਜ਼ ਹੋਣਾ ਆ ਉਹਦੇ ਨਾਲ ਇੱਕ ਜਿਹੜੀ ਨੈਗੇਟਿਵ ਇੰਪੈਕਟ ਮਾਰਕੀਟ ਦੇ ਉੱਤੇ ਹੋਏਗਾ, ਉਹ ਹੋਊਗਾ ਬਿਗੇਸਟ ਪ੍ਰੋਪਰਟੀ ਕ੍ਰੈਸ਼ ਵੀ ਗੋਇੰਗ ਟੂ ਸੀ ਸੂਨ ਐਜ਼ ਵੈਲ। ਦ ਰੀਜ਼ਨ ਆਈ ਸੇ ਬਿਗੇਸਟ ਪ੍ਰੋਪਰਟੀ ਕ੍ਰੈਸ਼, ਕਿਉਂਕਿ ਵਰਲਡ ਦੀਆਂ ਪ੍ਰੋਪਰਟੀ ਜਿਹੜੀਆਂ ਪ੍ਰਾਈਸਿਸ ਹੈ ਉਹ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਪਹੁੰਚ ਚੁੱਕੀਆਂ, ਇਸ ਲੈਵਲ 'ਤੇ ਪਹੁੰਚ ਚੁੱਕੀਆਂ ਕਿ ਦੇ ਨਾਟ ਅਫੋਰਡੇਬਲ ਫॉर ਜਨਰਲ ਪਬਲਿਕ, ਸਪੈਸ਼ਲੀ ਅਮਰੀਕਨਸ ਦੇ ਲਈ। ਈਵਨ ਅਮਰੀਕਨਸ ਦੇ ਲਈ ਤਾਂ ਕਾਰਾਂ ਵੀ ਅਫੋਰਡੇਬਲ ਕਰਨੀਆਂ ਬਹੁਤ ਔਖੀਆਂ ਹੋ ਚੁੱਕੀਆਂ, ਜੇ ਹਿਸਾਬ ਨਾਲ ਇਨਕਮ ਸਕਵੀਜ਼ ਹੋਇਆ ਉੱਥੇ। ਕੈਨੇਡਾ ਜਿੱਥੇ ਪ੍ਰੋਪਰਟੀ ਸਾਰਿਆਂ ਨੂੰ ਜ਼ਿਆਦਾ ਬੂਮਿੰਗ ਹੋ ਰਹੀ ਆ, ਇੰਗਲੈਂਡ ਜਿੱਥੇ ਪ੍ਰੋਪਰਟੀ ਦੀਆਂ ਪ੍ਰਾਈਸਿਸ ਨੋਨ ਸਟਾਪ ਉੱਪਰ ਜਾ ਰਹੀਆਂ ਆ। ਸੋ ਸਾਰੀਆਂ ਜਿੰਨੀਆਂ ਵਰਲਡ ਗਵਰਨਮੈਂਟਸ ਆ, ਦੇ ਗੋਇੰਗ ਟੂ ਇਨਕਰੀਜ਼ ਦਾ ਇੰਟਰਸਟ ਰੇਟ ਸਲੋਲੀ, ਪਰ ਉਹ ਇੰਟਰਸਟ ਰੇਟ ਦੇ ਇਨਕਰੀਜ਼ ਹੋਣ ਨਾਲ ਹੋਏਗਾ ਕਿ ਜਿਹੜੇ ਲੋਕੀ ਮੌਰਗੇਜਿਸ ਦਿੰਦੇ ਆ, ਟਰੈਕਰ ਮੌਰਗੇਜਿਸ ਹੁੰਦੀਆਂ ਜਾਂ ਕੋਈ ਵੀ ਮੌਰਗੇਜ ਤੁਸੀਂ ਦਿੰਦੇ ਆ, ਇੰਟਰਸਟ ਰੇਟ ਦੇ ਨਾਲ ਤੁਸੀਂ ਰਿਨਿਊ ਕਰਾਉਣੀ ਕੋਈ ਵੀ ਡੀਲ, ਉਹ ਵਧੇ ਹੋਏ ਇੰਟਰਸਟ ਦੇ ਨਾਲ ਤੁਹਾਨੂੰ ਡੀਲ ਵੀ ਵੱਡੀ ਹੀ ਇੰਟਰਸਟ ਰੇਟ ਵਾਲੀ ਮਿਲੇਗੀ। ਸੋ ਜਿਹੜੇ ਲੋਕੀ ਆਲਰੇਡੀ ਇਨਕਮ ਸਕਵੀਜ਼ ਦੇ ਨਾਲ ਸਟਰਗਲ ਕਰ ਰਹੇ ਆ, ਇਨਫਲੇਸ਼ਨ ਦੇ ਨਾਲ ਸਟਰਗਲ ਕਰ ਰਹੇ ਆ ਆਪਣੀਆਂ ਐਂਡ ਨੀਡਸ ਕਰਨ ਲਈ ਕਰੰਟ ਇਨਕਮ ਦੇ ਨਾਲ, ਉਹਨਾਂ ਲਈ ਘਰਾਂ ਦੀਆਂ ਮੌਰਗੇਜਾਂ ਦੇਣੀਆਂ ਬਹੁਤ ਔਖੀਆਂ ਹੋ ਜਾਣਗੀਆਂ ਆਉਣ ਵਾਲੇ 6-7 ਮਹੀਨੇ ਤੱਕ, 8 ਮਹੀਨੇ ਤੱਕ, ਵਿਦ ਦਿਸ ਕੰਟੀਨਿਊਸ ਇੰਟਰਸਟ ਰੇਟ ਰਾਈਜ਼। ਸੋ ਉਹ ਜਿਹੜਾ ਸਿਨੈਰੀਓ ਆ, ਉਹਦੇ ਨਾਲ ਬਹੁਤ ਸਾਰੇ ਘਰ ਮਾਰਕੀਟ ਦੇ ਵਿੱਚ ਆਉਣਗੇ। ਬੈਂਕਾਂ ਜਿਹੜੀਆਂ ਅਫੋਰਡੇਬਿਲਟੀ ਨਹੀਂ ਹੋਊਗੀ, ਲੋਕਾਂ ਨੂੰ ਘਰ ਬੈਂਕਾਂ ਰਿਕਵਰ ਕਰੂਗੀਆਂ ਲੋਕਾਂ ਤੋਂ, ਦੇ ਵਿਲ ਕਮ ਬੈਕ ਇਨ ਆਕਸ਼ਨਸ, ਪ੍ਰੋਪਰਟੀਜ਼ ਵਿਲ ਸੈਲ ਐਟ ਲੋਅਰ ਪ੍ਰਾਈਸਿਸ ਇਨ ਆਕਸ਼ਨਸ, ਬਿਕੋਜ਼ ਜਿਹੜੇ ਵੀ ਘਰ ਹੁੰਦੇ ਆ ਆਕਸ਼ਨ ਦੇ ਵਿੱਚ ਆ ਕੇ ਚੀਪ ਹੀ ਵਿਕਦੇ ਹੁੰਦੇ ਹਮੇਸ਼ਾ। So what that will does is it will bring less demand in the market, but housing companies still going to carry on building the houses. Banks going to suffer with the written off mortgages, ਜਿਹੜੀ ਆਪਾਂ ਪਹਿਲਾਂ ਵੀ ਥੋੜੇ 10 ਸਾਲ ਪਹਿਲਾਂ ਵੀ ਆਪਾਂ ਇਹ ਦੇਖਿਆ ਸੀਗਾ ਸਿਨੈਰੀਓ ਕਿ ਜਿੱਥੇ ਲੋਕਾਂ ਦੀ ਅਫੋਰਡੇਬਿਲਟੀ ਨਹੀਂ ਹੁੰਦੀ, ਘਰ ਘੱਟ ਪ੍ਰਾਈਜ਼ਾਂ ਤੇ ਬੈਂਕਾਂ ਨੂੰ ਵੇਚਣੇ ਪੈ ਰਹੇ ਆ ਆਕਸ਼ਨਾਂ 'ਚ। ਸੋ ਉਹਦੇ ਨਾਲ ਬੈਂਕਾਂ ਵੀ ਉਹਨਾਂ ਦੀਆਂ ਜਿਹੜੀਆਂ ਫਾਈਨੈਂਸ਼ੀਅਲ ਬੁੱਕਸ ਆ ਦੇ ਕੈਨ ਹਿੱਟ। ਪਰ ਯੂਕੇ ਦੀਆਂ ਬੈਂਕਾਂ ਇਸ ਕੰਮ ਦੇ ਲਈ ਬਹੁਤ ਜ਼ਿਆਦਾ ਸਟਰੋਂਗ ਹੈ, ਬਿਕੋਜ਼ ਯੂਕੇ ਗਵਰਨਮੈਂਟ ਜਿਹੜੀ ਹੈ ਆਪਣੇ ਸਟ੍ਰੈਸ ਟੈਸਟ ਕਰਦੀ ਰਹਿੰਦੀ ਆ। ਰੈਗੂਲਰ ਬੈਂਕਾਂ ਦੇ ਵਿੱਚ ਜਿਹੜੀਆਂ ਯੂਰਪੀਅਨ ਬੈਂਕਾਂ ਮੋਸਟਲੀ ਫੇਲ ਕਰ ਦਿੰਦੀਆਂ, ਪਰ ਯੂਕੇ ਬੈਂਕਾਂ ਦੇ ਮੋਸਟ ਆਫ ਆਈ ਥਿੰਕ 80% ਆਫ ਯੂਕੇ ਬੈਂਕਸ ਪਾਸ ਦੋਸ ਟੈਸਟ। ਸੋ ਜਿਹਦੇ ਕਰਕੇ ਯੂਕੇ ਦੀਆਂ ਜਿਹੜੀਆਂ ਬੈਂਕਾਂ ਦੀਆਂ ਬੁੱਕਸ ਆ ਜਿਹੜੀਆਂ ਗੁੱਡ ਲੱਗਦੀਆਂ ਐਟ ਦ ਮੂਮੈਂਟ।
ਸੋ ਆਉਣ ਵਾਲੇ ਟਾਈਮ ਦੇ ਵਿੱਚ ਦਿਸ ਇਜ਼ ਦ ਰੀਜ਼ਨ, ਜਿਹੜਾ ਇੰਟਰਸਟ ਰੇਟ ਇੰਕਰੀਮੈਂਟ ਰੀਜ਼ਨ ਜਿਹੜਾ ਆ, it will bring the property market crashing down at heavily, and we're going to see one of the biggest crashes soon. So maybe stock market crash may be just bottoming out at this level. Maybe it will recover from here soon. ਤੇ ਪਰ ਜਿਹੜਾ ਕ੍ਰਿਪਟੋ ਦਾ ਜਿਹੜਾ ਪ੍ਰੋਪਰਟੀ ਦਾ ਕ੍ਰੈਸ਼ ਆ, that will be going to see the next after this after recovery from stock market.